सोना तो लभ्या भी माड़ा गोचिया भी माड़ा खरी केड़ी व्यवस्था होनी है मैं की करा कि लभा मैं मेरे बापू की निशानी सी आए मेरी तो उंगली फट के ले जाके मंडियों बारहवीं आए सुनहरे तो बना के दिखा सी बालिया इनिया वादिया बालिया नहीं किसी ने सियानेरे ने बना ना किसी ने मैनु लैके देनिया बापू मैनु माफ करी मैं तेरी निशानी सामभ नहीं सकी खनी केड़ा चोर पै गया मेरे बापू की निशानी बालगा मेरिया लै गया चके धूर कुटो कोई पुठा सीधा सुनेहा तो नहीं आ गया सुख है सुनेहा तो कोई नी मेरे सोने दिया बालिया गुम हो गई तू तो नहीं देखिया ना बेबे मैं ता नहीं देखिया है गैवे तू ता नहीं चकिया चकिया दा की मतलब मम्मी मैं कोई चोर हाँ ओना बारी देखिया ते मेरी बारी चकिया तुसी कहन लगे ता सोचो भी की कहन लगी हां मैं एक ता मेरीयां बालियां गवाच गईयां एक का देखना के मैं मेरे मगर पै गई ना तू माड़ा मोटा ध्यान नाल ता बोल अगली दा एड्डा वड्डा नुकसान हो गया बेबे दा ओ बोंदड़ी होए कुछ भी कह सकदी आ तू एवें गुस्सा करी जानी आ ना बोंदड़ी दा की मतलब आ जेड़े इन्हां ने मैनू इदां कहता थोनू नहीं कहता इन्हां ने एहो जिहा कुछ नाले मैं कोई माड़े तिड़े घर दी धी नहीं हैगी रज्जे पुज्जे घर दी धी आ मैनू कोई शौक नहीं हैगा इन्हां दी बालियां ते अख रखण दी मेरे प्यो दी निशानी सी मैंने ओ दस भी धरती निकल गई आसमान खा गया बालियां तू ही चक्कियां ने मन चाहे ना मन मनण ते ना मनण वाली तो कोई गल ही है नहीं मेरा इहो जिहा केड़ा कम रुकिया होया सी जिहड़ा मैं थोड़ियां बालियां चक के ओह पूरा करना सीगा मैनू माफ करो अच्छा आपदे पुत नू भी पुछ लो जां घर दे जिहड़े होर मैंबर हैगे उहनां नू भी पुछ लो किसे होर तों पुछण दी लोड़ नहीं देख जे तेरे तों इह गलती हो भी गई है ना तां चुप चपीते लिया के तूं फड़ा दे घर दी गल घर च ही रहि जाऊगी कल निबड़ूगी यही गल मैं थोनू भी कह सकती हां भी जे थोड़े कोलों गलती हो गई है ना मम्मी दीआं बालियां चक के तां चुप चपीते लिया के मम्मी नू दे दो मेरे उपर मैनू क्यों कह रहे हो चुन्नी च लपेट के भरजाई शामी आई सी यह तो थोड़ा बहम ही नाले मैं फड़ाउणा की आ इहदा मतलब जे मेरे पेकियां चो कोई आवे ओ जे किते अपनी चुन्नी नू हाथ ला लवे जां किसे लिफाफे नू हाथ ला लवे इहदा मतलब इह आ वी मैं घरों चक के कोई चीजां उहनां नू फड़ाउंदी आ देख तू सफाइयां जे इहनां दे मैं अजे भी तैनूं मौका दिंदा आखरी मौका भी घर दी गल घर च रहि जाऊ बाहर नहीं जाऊगी गल नहीं वधूगी बाड़ियां किथे चुप चाप इहनूं तूं दस दे जे इही गल आ ना तुसीं आ घर दी गल घर च ही रखणी आ तां फिर तुसीं भी दस दो भी बालियां किथे ने नाले इह भी दस देण भी इहनां ने बालियां किथे लकोईआं ने हाय रब्बा मैं आपदियां बालियां आपे चकूंगी की कर जाऊंगा ढेर पै गया जे नूं खाणा तूं बालियां मेरियां मेरे सारी लाउणी आ तू कहन लगी कुछ सोचता लै ते तुसीं भी आ मेरे ते एड्डा वड्डा झूठा इल्जाम लाउण लगे कुछ सोचता लो हाँ कर मैं इन्हें बालियां चक के मनना मैं लगता पुलिस की इतलाह देनी पैनी है ले ढिल कदी करने मम्मी हुणे ही करो लियाओ फड़ाओ आ फोन फड़ाओ मैनू मैं करदी हाँ नाले दुध ते पानी का पानी हो जू आ लो आ पहला थोड़ी भैन का फोन आ गया ओहदे नाल गल कर लो ਉਹਨੂੰ ਵੀ ਮਿੰਨਾ ਦਾ ਟੈਨਸ਼ਨ ਪੈ ਗਈ ਹੋਣਾ ਵਿਚਾਰੇ ਨੂੰ ਆ ਉਹਨੂੰ ਤਾਂ ਫਿਰ ਮਿੰਟਾਂ 'ਚ ਪਹਿਲਾਂ ਹੀ ਸਾਰਾ ਕੁਝ ਦੱਸਣਾ ਹੁੰਦਾ ਘਰ 'ਚ ਕੀ ਚੀਜ਼ ਗਾਇਬ ਹੁੰਦੀ ਹੈ ਤੇ ਕੀ ਕਿੱਦਾਂ ਹੁੰਦਾ ਆ ਹੋਰ ਭੈਣ ਕੀ ਹਾਲ ਹੈ ਹੈ ਲੈ 4,450 ਰੁਪਏ ਦੀ ਗੱਲ ਕੀ ਹੈ ਚਾਹੇ 6 ਭੇਜ ਵੇ ਤੂੰ ਚਿੰਤਾ ਕਿਉਂ ਕਰਦੀ ਹੈ ਤੂੰ ਠੀਕ ਹੈ ਭੈਣ ਹਾਂ ਚੰਗਾ ਸਤਿ ਸ਼੍ਰੀ ਅਕਾਲ ਹੈ ਗੁੱਡੀ ਦਾ ਫੋਨ ਸੀ ਕੀ ਕਹਿੰਦੀ ਦੱਸਤਾ ਹੁਣ ਇਹਨਾਂ ਨੇ ਵੀ ਮੇਰੀਆਂ ਬਾੜੀਆਂ ਗੁੰਮ ਗਈਆਂ ਤੇ ਤੇਰੀ ਭਾਬੀ ਨੇ ਚੱਕ ਲਈਆਂ ਕਹਿੰਦੀ ਕੀ ਗੁੱਡੀ ਬੇਬੇ ਗੱਲ ਤਾਂ ਉਹੀ ਹੋਈ ਹੈ ਜਿਹੜੀ ਤੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ ਬਾੜੀਆਂ ਤੇਰੀਆਂ ਸੀ ਤੇਰੀ ਅਮਾਨਤ ਤੇ ਮਾਂ ਦੀਆਂ ਬਾੜੀਆਂ ਤੇ ਧੀ ਦਾ ਹੀ ਹੱਕ ਹੁੰਦਾ ਕਿਸੇ ਨੇ ਰੋਕਿਆ ਤਾਂ ਨਹੀਂ ਸੀ ਤਾਂ ਤੈਨੂੰ ਚੋਰੀ ਭੈਣ ਨੂੰ ਦੇਣ ਦੀ ਕੀ ਲੋੜ ਪੈਗੀ ਨਾ ਹੁਣ ਜਵਾਨ ਕਿਉਂ ਥਥਲਾਉਣ ਲੱਗ ਗਈ ਜਦੋਂ ਆਪਦੀ ਧੀ ਦੀ ਗੱਲ ਆਈ ਆ ਆ ਮੇਰੇ ਬਾਰੇ ਤਾਂ ਬਥੇਰੀ ਨਿਕਲਦੀ ਸੀ ਹੋਰ ਕੀ ਕਿਹਾ ਗੁੱਡੀ ਨੇ ਕਹਿਣਾ ਕੀ ਸੀ ਉਹ ਕਹਿੰਦੀ ਵੀ ਇਧਰੋਂ ਬੇਬੇ ਨੇ ਫੜਾਈ ਸੀ ਕਹਿੰਦੇ ਢਾਲ ਕੇ ਨਾ ਟੌਪਸ ਬਣਾ ਲਈ ਭਾਰੇ ਜੇ ਤੇ ਮੈਨੂੰ ਤਾਂ ਫੋਨ ਆਇਆ ਸੀ ਵੀ ਸੁਨਿਆਰਾ ਕਹਿੰਦਾ 4,500-5,000 ਰੁਪਏ ਉਹਦੇ ਵਿੱਚ ਪਊ ਮੈਨੂੰ ਦੇ ਦੇਗਾ
ਦੇਣੀਆਂ ਸੀ ਬਾਲੀਆਂ ਤੂੰ ਚੁੱਪ ਕਰਕੇ ਦੇ ਦਿੰਦੀ ਜਾਂ ਸਾਹਮਣੇ ਸਾਡੇ ਦੇ ਦਿੰਦੀ ਇੰਨਾ ਘਸਮਾਣ ਕੜਮਸ ਪਾਉਣ ਦੀ ਕੀ ਲੋੜ ਪੈ ਗਈ ਸੀ ਤੈਨੂੰ ਆ ਦੇਖ ਲਓ ਆ ਤੁਸੀਂ ਦੋਨੋਂ ਮਾਂ ਪੁੱਤ ਨੇ ਰਲ ਕੇ ਆ ਸਿਰਫ 50,000 ਪਿੱਛੇ ਆ ਮੈਨੂੰ ਚੋਰ ਬਣਾ ਕੇ ਧਰਤਾ ਆ ਚੋਰ ਤਾਂ ਫਿਰ ਇਸ ਹਿਸਾਬ ਨਾਲ ਤੁਹਾਡੀ ਧੀ ਨਿਕਲੀ ਮੇਰੀ ਧੀ ਨੂੰ ਚੋਰ ਨਾ ਕਹੀ ਮੈਂ ਆਪਣੇ ਹੱਥੀਂ ਦਿੱਤੀਆਂ ਨੇ ਉਹਨੂੰ ਬਾਲੀਆਂ ਤੇ ਫਿਰ ਆਹ ਡਰਾਮਾ ਕਿਉਂ ਕੀਤਾ ਬੇਬੇ ਦੱਸ ਮੈਂ ਕਹਿੰਦੀ ਆ ਜੋ ਹੋਇਆ ਵਧੀਆ ਹੋਇਆ ਆ ਜਿਹੜਾ ਮੰਮੀ ਨੇ ਡਰਾਮਾ ਕ੍ਰੀਏਟ ਕੀਤਾ ਨਾ ਇਹ ਵੀ ਬਹੁਤ ਵਧੀਆ ਕੀਤਾ ਘੱਟੋ ਘੱਟ ਮੈਨੂੰ ਤੁਹਾਡੀ ਦੋਨਾਂ ਦੀ ਆਹ ਕੀ ਤੁਹਾਡੇ ਅੰਦਰ ਕੀ ਚੱਲਦਾ ਮੇਰੇ ਬਾਰੇ ਮੈਨੂੰ ਉਹ ਤਾਂ ਪਤਾ ਲੱਗ ਗਿਆ ਕਿ ਤੁਸੀਂ ਦੋਨੇ ਮੇਰੇ ਬਾਰੇ ਕੀ ਰਾਏ ਰੱਖਦੇ ਆ ਨਾ ਤੇਰੇ ਬਾਰੇ ਕੀ ਮਾੜੀ ਰਾਏ ਰੱਖ ਲਈ ਘਰ 'ਚ ਆਪਾਂ ਤਿੰਨ ਜੀ ਆ ਜੇ ਕੋਈ ਚੀਜ਼ ਗੁੰਮੀ ਇਹਦੀ ਚੀਜ਼ ਗੁੰਮੀ ਜਾਂ ਮੇਰਾ ਨਾਮ ਲੱਗੂ ਤੇ ਤੇਰਾ ਲੱਗੂ ਹੋਰ ਕਿਹਦਾ ਲੱਗੂਗਾ ਤੇ ਫਿਰ ਮੇਰਾ ਨਾਮ ਕਿਉਂ ਲਾਇਆ ਤੁਹਾਡਾ ਹੀ ਕਿਉਂ ਨਹੀਂ ਲਗਾਇਆ ਇਹਨਾਂ ਨੇ ਨਾਮ ਉਹ ਪੁੱਛ ਗਿੱਛ ਤਾਂ ਕਰਨੀ ਹੁੰਦੀ ਕਿ ਨਹੀਂ ਕੋਈ ਮਾੜੀ ਮੋਟੀ ਚੀਜ਼ ਤਾਂ ਨਹੀਂ ਹੈਗੀ ਕੋਈ ਇਹ ਪੁੱਛ ਗਿੱਛ 'ਚ ਇਹ ਆ ਵੀ ਕਰਮੇ ਤੂੰ ਤਾਂ ਨਹੀਂ ਦੇਖੀਆਂ ਗੈਵੀ ਤੂੰ ਤਾਂ ਨਹੀਂ ਚੱਕੀਆਂ ਕਿੰਨਾ ਫਰਕ ਆ ਦੋਨੋਂ ਦੀ ਪੁੱਛ ਗਿੱਛ 'ਚ ਚੱਲ ਹੁਣ ਤਾਂ ਗੱਲ ਪਤਾ ਲੱਗ ਗਈ ਨਾ ਹੁਣ ਤੂੰ ਕਦੇ ਮੈਂ ਬੁੜਕੀ ਜੇ ਜੰਨੀ ਆ ਤੂੰ ਬਿਨਾਂ ਗੱਲ ਤੋਂ ਹੀ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੀ ਭੈਣ ਕੋਲੇ ਗਈਆਂ ਮੰਨ ਲਓ ਇਹਦੀਆਂ ਬਾਲੀਆਂ ਨਾ ਲੱਭਦੀ ਮੈਨੂੰ ਤਾਂ ਇਹਨਾਂ ਨੇ ਵੈਸੇ ਫਿਰ ਚਪਕਾਤਾ ਸੀ ਨਾ ਇਸੇ ਗੱਲ 'ਚ ਹੀ ਬੇਬੇ ਜੋ ਮਰਜ਼ੀ ਆ ਕਲਪਦੀ ਤਾਂ ਹੁਣ ਜਾਇਜ਼ ਇਹਨੂੰ ਆਪਾਂ ਰੋਕ ਤਾਂ ਨਹੀਂ ਸਕਦੇ ਗਲਤੀ ਤਾਂ 100% ਤੇਰੀ ਹੋਈ ਹੈ ਤੂੰ ਗੁੱਡੀ ਨੂੰ ਬਾਲੀਆਂ ਦੇਣੀਆਂ ਹੀ ਸੀ ਤੂੰ ਸਾਨੂੰ ਦੱਸ ਕੇ ਦੇ ਦਿੰਦੀ ਆਪਾਂ ਹੋਰ ਨਵੀਆਂ ਬਣਾ ਕੇ ਦੇ ਦਿੰਦੇ ਕੋਈ ਨਾ ਕੋਈ 100 ਹੱਲ ਕਰ ਲੈਂਦੇ ਆਹ ਘਰ ਦੇ ਵਿੱਚ ਇਹ ਵੀ ਤਾਂ ਮਾੜੀ ਗੱਲ ਹੈ ਨਾ ਸਾਰੇ ਦਾ ਸਾਰਾ ਜਦੋਂ ਘਰ 'ਚ ਕੋਈ ਚੀਜ਼ ਖਿਲਰਦੀ ਆ ਗੁੰਮ ਹੁੰਦੀ ਹੈ ਜਾਂ ਇੱਧਰ ਉੱਧਰ ਹੁੰਦੀ ਆ ਆਪਾਂ ਸਾਰੀ ਸਿੱਧੀ ਸ਼ੱਕ ਦੀ ਸੂਈ ਨੂੰਹ ਜਾਂ ਉਹਦੇ ਪੇਕਿਆਂ 'ਤੇ ਕਿਉਂ ਲੈ ਕੇ ਜਾਂਦੇ ਹਾਂ ਉਹ ਇਸ ਕਰਕੇ ਵੀ ਨੂੰਹ ਦੇ ਪੇਕਿਆਂ ਨੂੰ ਤਾਂ ਦਬਾਉਣਾ ਹੀ ਬੜਾ ਸੌਖਾ ਆ ਗਲਤੀ ਤਾਂ ਪੁੱਤ ਮੈਂ ਤਾਂ ਹੋ ਹੀ ਗਈ ਮੈਂ ਆਪਦੀ ਗਲਤੀ ਮੰਨਦੀ ਵੀ ਹਾਂ ਮੇਰੀ ਇਹ ਸੋਚ ਸੀ ਮੈਂ ਜਿਉਂਦੇ ਜੀ ਆਪਦੀਆਂ ਬਾਲੀਆਂ ਆਪਦੀ ਗੁੱਡੀ ਨੂੰ ਦੇ ਦਿਆਂ ਫਿਰ ਮੈਂ ਤਾਂ ਨਹੀਂ ਦਿੱਤੀਆਂ ਤੁਹਾਡੇ ਸਾਹਮਣੇ ਵੀ ਕਿਤੇ ਤੁਸੀਂ ਕਲੇਸ਼ ਨਾ ਪਾਓ ਮੰਮੀ ਕਲੇਸ਼ ਤਾਂ ਪੈ ਹੀ ਗਿਆ ਨਾ ਸਾਨੂੰ ਤੁਹਾਡੀ ਕਿਸੇ ਨਿੱਕੀ ਜਿਹੀ ਚੀਜ਼ 'ਤੇ ਵੀ ਕੋਈ ਝਾਕ ਨਹੀਂ ਹੈਗੀ ਜੋ ਮਰਜ਼ੀ ਚੱਕ ਕੇ ਤੁਸੀਂ ਆਪਦੀ ਧੀ ਨੂੰ ਦਿਓ ਪਰ ਕਿਸੇ ਦੂਜੇ 'ਤੇ ਇਲਜ਼ਾਮ ਲਾ ਕੇ ਤਾਂ ਨਹੀਂ ਨਾ ਜਦੋਂ ਤੱਕ ਸਾਨੂੰ ਕੋਈ ਗੱਲ ਕਲੀਅਰ ਨਹੀਂ ਤਾਂ ਖਾਸ ਕਰਕੇ ਘਰ ਦਾ ਜੀ ਨੂੰਹ 'ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਨਾ ਕਰੋ ਪਹਿਲਾਂ ਤਹਿਕੀਕਾਤ ਪੂਰੀ ਤਰ੍ਹਾਂ ਕਰਤਾ ਲਓ ਤਸੱਲੀ ਕਰਤਾ ਨਾ ਲਓ ਕਿਸੇ ਨੇ ਜਾਣ ਬੁੱਝ ਕੇ ਦੇ ਤਾਂ ਨਹੀਂ ਦਿੱਤੀਆਂ ਜਾਂ ਤੁਹਾਡੇ ਤੋਂ ਹੀ ਇੱਧਰ ਉੱਧਰ ਕਿਤੇ ਖਲ ਖੁੰਝੇ ਤਾਂ ਨਹੀਂ ਡਿੱਗ ਪਈਆਂ ਸਾਡੇ ਪਰਿਵਾਰ ਤੋਂ ਇਹ ਗਲਤੀ ਹੋਈ ਹੈ ਕਿ ਅਸੀਂ ਸ਼ੱਕ ਦੀ ਸੂਈ ਨੂੰ ਅਤੇ ਨੂੰਹ ਦੇ ਪੇਕਿਆਂ ਵੱਲ ਲੈ ਕੇ ਗਏ ਆਪਦੀ ਭੈਣ ਜਾਂ ਮਾਂ ਵੱਲ ਮੇਰਾ ਵੀ ਧਿਆਨ ਨਹੀਂ ਗਿਆ ਮੇਰੀ ਵੀ ਗਲਤੀ ਹੈ ਮੈਨੂੰ ਵੀ ਆਪਦੀ ਗਲਤੀ ਦਾ ਅਹਿਸਾਸ ਆ ਪਰ ਤੁਸੀਂ ਇਹ ਸਾਡੀ ਗਲਤੀ ਤੁਸੀਂ ਨਾ ਦੁਹਰਾਇਓ ਸੋਚ ਸਮਝ ਕੇ ਫੈਸਲਾ ਲਿਓ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਚੀਜ਼ ਕਦੇ ਵੀ ਗੁੰਮ ਹੋਈ ਜਾਂ ਇਸ ਤਰ੍ਹਾਂ ਦੀ ਘਟਨਾ ਤੁਹਾਡੇ ਘਰ ਘਟੀ ਆ ਤਾਂ ਤੁਸੀਂ ਸਾਨੂੰ ਕਮੈਂਟਸ ਕਰਕੇ ਦੱਸਿਓ ਜ਼ਰੂਰ।